ਇਸ ਵੇੜੇ ਨੂੰ ਤਾਂ ਕਿਆਮਤ ਤੱਕ ਆਵਾ ਬਾਦਸ਼ਾਹ ਕਰਨਾ ਜੋ ਹਾਜ਼ਰ ਨੇ ਗੈਰ ਹਾਜ਼ਰ ਜੋ ਨੇਕ ਮਕਸਦ ਰੱਖਦੇ ਮੌਲਾ ਪੂਰੇ ਕਰਨਾ ਸੰਗੀਨ ਦੌਰੇ ਜਹਾਜ਼ ਸ਼ਰੀਫ ਦੀ ਇੱਜ਼ਤ ਮਹਫੂਜ਼ ਕਰਨਾ ਸਾਦਾ ਤੇ ਉਦਾ ਮੇਰੀਆਂ ਸੈਣੀ ਦੇ ਪਰਦੇ ਸੁਲਾਮਾ ਫਰਮਾ ਸਾਡੇ ਹਕੀਕੀ ਬਾਰੇ ਸਦਾ ਜ਼ਹੂਰ ਫਰਮਾ ਅੱਲਾਹੁਮਾ ਸਲਿ ਅਲਾ ਮੁਹੰਮਦ ਵ ਆਲ ਮੁਹੰਮਦ ਮਿਲ ਕੇ ਸਲਵਾਤ ਬਾਬਾ ਜ਼ੇ ਬੁਲੰਦ ਸਲਵਾਤ ਸਾਰੇ ਪੂਰੇ مالک کائنات تو نہ قدم کے قدم عبادت شمار فرماوے حقیقی مالک تو کسی کا محتاج نہ فرماوے یہ جڑا اج پالاں دا ذکر ہے بندیاں مومناں مجمیاں دے محتاج نہیں ماشاءاللہ ماشاءاللہ مدینے والے اجن کوشش کر ساڈے دوے تے آون دی اللہ کربلا نجف قاسم میں سامرا نہیں ہو سکدا ਵਾਤ ਇੱਕ ਅਮਲ ਚੱਕਰ ਅਸਾਂ ਮਦੀਨੇ ਵਾਲੇ ਸਾਰੇ ਤੇਰੇ ਘਰ ਆ ਗਏ ਸਨ ਤੁਹਾਡੇ ਵੇੜੇ ਵਸੇ ਮਾਲੇ ਸਲਾਮ ਰੱਖੀ ਮਦੀਨੇ ਵਾਲੇ ਫਰਮਾਇਦੇ ਨੇ ਜਵੇੜੇ ਦੇ ਵਿੱਚ ਚੱਪੂ ਦੀ ਵਿਛਾ ਸਾਡਾ ਜ਼ਿਕਰ ਚੱਕਰ ਆ ਵਾ ਤਾਂ ਮੈਂ ਇਕੱਲਾ ਨਹੀਂ ਅਸਾਂ ਪੰਜ ਵਾਰਾਂ 14 ਸ਼ਾਮਿਲ ਹੋਏ ਇਹ ਦੀ ਕਰੀਮੇ ਨਾ ਮਦੀਨੇ ਵਾਲਿਆਂ ਦੀ ਜ਼ਾਤ ਤੇ ਉੱਚੀ ਸਲਵਾਤ ਸਾਰੇ ਬਾਬਾ ਜੀ ਬੁਲੰਦ ਕਰੋ ਕਾਫੀ ਦੇਰ ਦੀ ਮਜਲਿਸ ਸ਼ੁਰੂ ਹੋਈ ਬਹੁਤ ਬੜੇ ਸ਼ਾਹਬਾਦਾਂ ਨੂੰ ਸੁਣ ਬੈਠੇ ਮੇਰੇ ਭੈਣ ਵੀਰਾ ਮੇਰੇ ਮੁਰਸ਼ਦ ਹੁਸੈਨ ਦੇ ਮਨਜ਼ੂਰੇ ਨਜ਼ਰ ਦਾ ਕੇ ਸਾਰੇ ਸੁਣੇ ਨੇ ਟਾਈਮ ਜਨਾਬ ਦੇ ਸਾਹਮਣੇ ਟਾਈਮ ਕਲੀਲੇ ਲੇਕਿਨ ਥੋੜ੍ਹੇ ਟਾਈਮ ਵਿੱਚ ਮੈਂ ਮੁਕੰਮਲ ਡਿਊਟੀ ਦੇਣਾ ਚਾਹੁੰਦਾ ਥੋੜ੍ਹੇ ਉਹ ਹਨ ਹਯਾ ਦੇ ਉਹ ਹਨ ਉਹਨਾਂ ਦੀ ਕੋਈ ਨਹੀਂ ਹੁੰਦਾ ਜਿਨ੍ਹਾਂ ਦੇ ਤੁਸਾਂ ਨੌਕਰ ਹੋ ਜਿਨ੍ਹਾਂ ਦੀ ਥੋੜ੍ਹੀ ਥੋੜ੍ਹੀ ਦੇਰ ਤੁਸਾਂ ਬੈਠੇ ਹੋ ਮਦੀਨੇ ਵਾਲੇ ਪੰਜ ਇਕੱਠੇ ਪੈ ਰਵੇ ਅੱਲਾ ਚਾਹਦਾ ਰੇ ਤਾਂ ਹੀਰ ਚੱਬੀ ਦੇਦਾ ਤੁਹਾਡੇ ਹਰ ਸਲਾਮਤ ਰੱਖੇ ਪੰਜ ਇਕੱਠੇ ਹੋਣੇ ਨਾਲ ਜ਼ਿਆਦਾ ਰੇ ਤਾਂ ਹੀਰ ਚੱਬੀ ਦੇਦਾ ਜਿੱਥੇ ਆਏ ਇੱਥੇ ਪੁੱਤਰ ਮਿਲਦੇ ਨੇ ਰਿਜ਼ਕ ਮਿਲਦਾ ਹੈ ਹਯਾ ਮਿਲਦਾ ਹੈ ਸਾਰੇ ਵਕਤ ਅਤਾ ਕਰਨ ਵਾਲੇ ਦਾ ਨਾਂ ਹੁਸੈਨ ਬੜੀ ਜਵਾਨੀ ਨਸੀਬ ਹੋਵੇ ਮੈਂ ਨਹੀਂ ਆਖਣਾ ਮੈਂ ਇੱਧਰ ਇੱਕ ਨਾਰਾ ਮਾਰ ਸਲਵਾਤ ਪੜ ਤੇਰਾ ਚਾਹਤਾ ਲਾਲ ਵਲਾਇਤ ਦਾ ਫਰਮਾਇਦਾ ਮੂਮਿਨ ਘਰੂ ਕਦਮ ਨਹੀਂ ਚਾਹ ਸਕਦਾ ਜੀ ਤਾਈ ਮੈਂ ਮੋਹਰ ਨਾ ਲਾਵਾਂ ਬੜੀ ਜ਼ਿੰਦਗੀ ਹੋਵੇ ਸਾਰੇ ਸਾਰੇ ਬੋਲੋ ਹਾਏ ਬਲੀ ਜਿਹੜੇ ਆਲ ਮੁਹੰਮਦ ਨੂੰ ਕਬੂਲ ਹੋ ਮੌਲਾ ਤੁਹਾਨੂੰ ਸਲਾਮਤ ਰੱਖੇ ਮੂਮਿਨੀ ਨੂੰ ਸਾਜਾਬ ਦੀ ਇਜਾਜ਼ਤ ਹੋਵੇ ਤਾਂ ਮੈਂ ਨੌਕਰੀ ਸ਼ੁਰੂ ਕਰਾਂ ਉੱਚੀ ਸਲਵਾਤ ਸਾਰੇ ਬਾਬਾ ਦੇ ਬੁਲੰਦ ਕਰੋ ਕੱਲ ਤੇਰਾ ਰਜਬ ਗੁਜ਼ਾਰੀ ਨੇ ਅਬੂ ਰਹਿਮਾਨ ਆਦੇ ਅਲੀ ਇਮਾਮ ਸ਼ਾਹ ਮਰਦਾ ਇਮਾਮ ਦੀ ਆਮਦ ਦਾ ਦੇਹਾ ਅੱਲਾ ਅਰਸ਼ ਤੇ ਜਸ਼ਨ ਮਨਾਇਆ ਮੂਮਨਾ ਫਰਿਸ਼ ਤੇ ਮਨਾਇਆ ਮੈਂ ਨਹੀਂ ਆਖਣਾ ਮੈਂ ਇੱਧਰ ਵੇਖ ਨਾਰਾ ਮਾਰ ਸਲਵਾਤ ਪੜ ਅਲੀ ਮੌਲਾ ਏਡਾ ਅਜ਼ੀਮ ਹੈ ਜੇ ਨੂੰ ਤੇਰਾ ਰਜਬੁਲ ਮੁਰਜਬ ਨੂੰ ਕਾਬਾ ਪਚਾ ਨਹੀਂ ਸਕਿਆ ਤੇਰੀ ਜੁਰਤ ਹੈ ਜੋ ਤੁਨਾਂ ਦਾ ਜ਼ਿਕਰ ਪਚਾਵੇ ਤੁਹਾਡੀ ਜ਼ਿੰਦਗੀ ਹੋਵੇ ਹਰ ਸਲਾਮ ਹੋਵੇ ਗਰੀਬ ਵਾਲੇ ਪਰ ਕਿਸੇ ਦਾ ਮਹਤਾਜ ਨਾ ਫਰਮਾਵੇ ਜਿਹੜਾ ਹੱਥ ਦਾ ਤੇ ਹੁਸੈਨ ਵਿਕਰੇ ਅਲੀ ਚੁੱਠਦਾ ਉਸ ਹੱਥ ਦਾ ਨੁਕਸਾਨ ਨਹੀਂ ਹੋ ਉਹ ਹੱਥ ਸਾਲਿਕ ਤੋਂ ਮਹਫੂਜ਼ ਰਹਿੰਦਾ ਹੈ ਮਾਲਿਕ ਵਾਲੇ ਦੁੱਖ ਦਰਦ ਤਕਲੀਫਾਂ ਮਾਲਿਕ ਦੂਰ ਫਰਮਾਵੇ ਕਰੀਮ ਮਾਲਿਕ ਵਾਲੇ ਵਿਹੜੇ ਚ ਰਹਿਮਤਾ ਬਰਕਤਾ ਅਲੰਕਾਰ ਦਾ ਫਰਮਾਵੇ ਉੱਚੀ ਸਲਵਾਤ ਸਾਰੇ ਬਾਬਾ ਦੇ ਬੁਲੰਦ ਕਰੋ ਐਡੀ ਕੀ ਬੇਮਿਸਾਲ ਤਸਵੀਰ ਜਬ ਖਾਲਿਕ ਬਣਾ ਬੈਠਾ ਤੁਹਾਡੀ ਜ਼ਿੰਦਗੀ ਹੋਵੇ ਤੁਹਾਡੇ ਵੇੜੇ ਸਲਵਾਤ ਕਰੋ ਮੈਂ ਨਾ ਕਰਾਂ ਬਦਲ ਜ਼ਿੰਦਗੀ ਹੋਵੇ ਬੇਮਿਸਾਲ ਤਸਵੀਰ ਜਬ ਖਾਲਿਕ ਬਣਾ ਬੈਠਾ ਤੋ ਉਸਨੇ ਨੂਰ ਕੇ ਸਭ ਰੰਗ ਮਿਲ ਜੁਲਾ ਸਜਾ ਬੈਠਾ ਤੁਹਾਡੀ ਜ਼ਿੰਦਗੀ ਹੋਵੇ ਮੇਰੇ ਵਸੇ ਐ ਲਿਖੀ ਬੇਮਿਸਾਲ ਤਸਵੀਰ ਜਬ ਖਾਲਿਕ ਬਣਾ ਬੈਠਾ ਤੋ ਉਸਨੇ ਨੂਰ ਕੇ ਸਭ ਰੰਗ ਮਿਲ ਜੁਲਾ ਸਜਾ ਬੈਠਾ ਤੋ ਫਿਰ ਬੋਲਾ ਮੇਰੇ ਮਹਬੂਬ ਇਸ ਤਸਵੀਰ ਕੋ ਦੇਖੋ ਐ ਲਿਖੀ ਹਰ ਅਦਾ ਤੇ ਮੈਂ ਖੁਦਾਈ ਕੋ ਲੁਟਾ ਬੈਠਾ ਸਾਰੇ ਸਾਰੇ ਬੋਲੋ ਹਾਏ ਨਹੀਂ ਬੜੀ ਜ਼ਿੰਦਗੀ ਹੋਵੇ ਉੱਚੀ ਸਲਵਾਤ ਸਾਰੇ ਮੈਂ ਨੌਕਰ ਸਾਰੇ ਬਾਬਾ ਦੇ ਬੋਲੋ ਸਲਵਾਤ ਬੋਲੋ
نماز نو قبول ہوندے نے مومن نو تھائیں آ تے پاندے نے ماشاءاللہ تے جڑا ابو باندا جنت وچ پھڑو وے گا ماشاءاللہ مہربانی کرو تا مالک نو سلامت رکھے تواڈے جوڑے سلامت ہوے ایتھے سامنے آ جوان تے ایتھے عظمت زیادہ ہے تے درجہ ہی ٹھیک ہے مالک دی جوانی نصیب کرے تواڈے جوڑ سلامت رہے اونچی صلوات سارے پڑھو سلوات سارے گرو بابا جوانی میں نوکر جی بی بی
ਜਿੰਦਗੀ ਹੋਵੇ
ਇਹ ਬੋਲਣ ਵਾਸਤੇ ਜ਼ਬਾਨ ਮਦੀਨੀਆਂ ਨੇ ਆਖਿਰ ਮਤਾ ਕੀਤੀ ਹੈ। ਦੋਈ ਤਾਂ ਕੰਮ ਸੱਚੀਆਂ ਦੇ ਪੱਲੇ ਨੇ, ਪੜ੍ਹਨਾ ਨਮਾਜ਼ ਦਾ ਤੇ ਰੋਣਾ ਹੁਸੈਨ। ਹਾਲੇ ਤੁਹਾਨੂੰ ਸਲਾਮਤ ਰੱਖੇ, ਉੱਚੀ ਸਲਵਾਤ ਪੜ੍ਹੋ ਤੇ ਮੈਂ ਕਸੀ ਦੇ ਰਸ਼ੇ ਸੁਣਾ। ਇੰਜ ਨਹੀਂ ਹੈ, ਇਹਦਾ ਥੋੜ੍ਹਾ ਮਿੰਟ ਮੈਂ ਨਹੀਂ ਜਿਹੜੀ ਜੀਕੀ ਸਲਵਾਤ ਪਕੜਦੇ ਹੋ। ਬੀਬੀ ਨੇ ਥੋੜਾ ਜਿਹਾ ਖੌਫ ਲਿਆ, ਜੰਮਾ ਦਰ ਸ਼ਿਕਾ ਮੈਂ ਅਤਹਰ ਦੇ ਵਿੱਚੋਂ ਅਲੀਫ ਨੇ ਅਲੀ ਤਾਲੇ ਮੁਸਕਰਾ ਕੇ ਫਰਮਾਇਆ, ਕਾਬੇ ਦੇ ਪਾਸੇ ਦੀਵਾਰੇ ਕਾਬਾ ਸੁਣਿਆ ਕਈ ਤਰ੍ਹਾਂ ਦੀ ਖਬਰਦਾਰ ਸਾਹਿਬ ਅਮਰ ਮੈਂ ਅਲੀਆ ਵਾਦੇ ਹਸਨ ਅਬਦ ਹੋ ਗਿਆ। ਐ ਦੀਵਾਰੇ ਕਾਬਾ ਸੁਣਿਆ ਕਈ ਤਰ੍ਹਾਂ ਦੀ ਖਬਰਦਾਰ ਸਾਹਿਬ ਅਮਰ ਮੈਂ ਅਲੀਆ ਅਲੀ ਮੌਲਾ ਦੇ ਦਰ ਤੇ ਆਇਓ। ਮਾਲਿਕ ਤੁਹਾਨੂੰ ਸਲਾਮਤ ਰੱਖੇ ਕਰੀ, ਮਾਲਿਕ ਕਿਸੇ ਦਾ ਮੁਹਤਾਜ ਨਾ ਫਰਮਾਵੇ। ਅਬੂ ਲੈਮਾਨ ਨਾਦੇ ਅਲੀ ਮਾਨ ਸਾਹਿਬ ਦਾ ਨਾਮ, ਹਸਨੈਨ ਦਾ ਬਾਬਾ, ਕਾਬੇ ਦਾ ਕਾਬਾ, ਜ਼ਹਰਾ ਦਾ ਸ਼ੌਹਰ, ਜਿਬਰੀਲ ਦਾ ਉਸਤਾਦ, ਅੱਲਾਹ ਦਾ ਖਾਨਾ ਜ਼ਾਦ। ਮੈਂ ਆਪਣੇ ਪਹਿਲੇ ਹਾਦੀ ਦੀ ਸ਼ਾਨ ਦਾ ਕਸੀਦੇ ਦਾ ਇੱਕ ਸ਼ੇਰ ਮੈਂ ਤੁਹਾਨੂੰ ਕੱਲਿਆ ਸੁਣਾਉਣਾ, ਉਹਦੇ ਕਸੀਦੇ ਦਾ ਇੱਕ ਸ਼ੇਰ ਮੈਂ ਸੋਧੀਆਂ ਨਾਲ ਸੁਣਾਉਣਾ ਤੇ ਟਾਈਮ ਆਪਣਾ ਪਰਸਾ ਮਾਨੇ ਮਾਨ ਸਲਾਮਤ ਰੱਖੇ। ਉੱਚੀ ਸਲਵਾਰ ਸਾਰੇ ਬਾਬਾ ਦੇ ਹੋਣ ਜੇ ਵੀ ਤਰਲੇ ਮੈਂ ਸਮਝੋ ਦੁਬਾਰਾ ਸਲਵਾਰ ਹੈ ਨਾ ਕਸੀ ਦਾ ਸੁਣਾਵਾ। ਖੁਸ਼ ਕਿਸਮਤ ਤੋਂ ਇਨਸਾਨ ਨੇ ਕਹਿੰਦਾ ਅਲੀ ਮਾਮੇ, ਅਲੀ ਸਿਰਫ ਤੇਰਾ ਮੇਰਾ ਇਮਾਮ ਨਹੀਂ, ਅਲੀ ਦੀ ਵਾਲਦਾ ਮਾਜਦਾ ਜਦੋਂ ਕਬਰੇ ਚ ਆਈ ਨੇ ਤੇ ਫਰਿਸ਼ਤੇ ਆ ਕੇ ਸਵਾਲ ਕੀਤਾ ਨੇ, ਬੀਬੀ ਥੋੜੀ ਦੇਰ ਖਾਮੋਸ਼ ਹੋਈ ਹੈ, ਪਾਸੇ ਦੇ ਨਾਲ ਉਜ਼ੈਰਾ ਨੇ ਰੱਬ ਸੁਲਤਾਨ ਦੇ ਇਮਕਾਨ ਕੋ ਜੁੱਤੀ ਤਲੇ ਰੱਖਣ ਵਾਲਾ ਬਾਡੀ ਗਾਰਡ ਨਬੀ ਅਬੂ ਲੈਮਾ ਨਾਦੇ ਅਲੀ ਇਮਾਮ, ਤੇਰਾ ਮੇਰਾ ਪਹਿਲਾ ਇਮਾਮ, ਮੁਸਕਰਾ ਕੇ ਫਰਮਾਇਆ ਤੇ ਮੈਂ ਨਸਰੇ ਅਜ਼ਰ ਅਲੀ ਜੋ ਮੌਜੂਦ ਆ ਆਖਰਾ ਅਲੀ ਪੁੱਤਰ ਮੇਰਾ ਇਮਾਮ ਹੈ। ਇਸੇ ਲਈ ਮੈਂ ਜਨਾਬ ਨੂੰ ਕਸੀਦਾ ਸੁਣਾਉਣਾ ਚਾਹੁੰਦਾ। ਉੱਚੀ ਸਰਦਾਰ ਸਾਰੇ ਬੜੇ ਬਾਬਾ ਨੇ ਛਿੜੀ ਅਨਜਾਮ ਹੋ ਗਿਆ ਵਧਾ ਦਾ ਟਾਈਮ ਨਹੀਂ। ਚਿਹਰਾ ਵਜ ਹੁੱਲਾ ਐਨੁੱਲਾ ਲਿਸਾਨੁੱਲਾ ਉਜ਼ਮੁੱਲਾ
میرے مولا دے ہاتھ اللہ دے ہاتھ مولا دی اکھیں اللہ دی اکھیں مولا دا منہ اللہ دا منہ تیرا منہ فتے منہ آواز نہ لی نال کرے نا آ دے تین کوئی عیب نظر آیا تو سامنے لایا میرا اوے میرا اوے اس دیا کوئی نہیں شیر سناونا چاہنا علی بن اللہ دین دی مدد کر کی تھی دین دی مشکت کر کی تھی دین بچا جا کرے دین دا نقصان کر دی اے حق دی لڑائی ادنا تو پیام دی شیر سنا ما دنیا تے بھوک دی نہیں حق دی لڑائی ہے گل دین تو اے چھری نسلاں تے آئی ہے بولو آ گل دین نسنا تے او صوفیان دا پوتا ناکام ہو گیا امیلان دا پوتا اسلام ہو گیا نعرہ حیدری اسا دل اچ کعبہ بنا لے آئے اسا دل اچ کعبہ بنا لے آئے ننگا پنڈا کج نہیں ہوتا دشمن ہے دل مکے بنے رل کے مرد ہے حج نہیں ہوتا سد لاچ کعبہ زندگی میں بارے سلامت رکھے میرے حسین زندگی میں بارے سلامت رکھے مواریاں ہزار کئی دفعہ میں پیا نہ سد لاچ کعبہ بنا لیا سوال کوئی کر سکتا بھی کعبہ سعودی عرب ہے تو سد لاچ بنا لیا شیر کا جواب دینا چاہنا ہے سد لاچ کعبہ بنا لیا ہے سد لاچ کعبہ بنا لیا ہے سد لاچ کعبہ بنا لیا ہے سد لاچ کعبہ جوان نبی سے سلمان رکھی دو چار بندے جی دم کھوٹی پی کوشش کرے نا مت انہوں کی عبادت چیز کا فو ہے ہر ایک سلامت رکھے اصا دلا چکا بنا لیا ہے اصا دلا چکا بنا لیا سد لاچ کعبہ لڑ لگے سچیاں سیدا دے لڑ لگے سچیاں سمجھ
اللہ کا نبی نہیں ملے سوائے تیری میرے نبی دے ہر بندہ دا اللہ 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 دے تے لین ہے اللہ نو ملے نہیں تا میں تینو پوچھا جے دے اللہ دا من ونجو نے شیر سنا رہا ہماری ہلایاں دے اثر نے دھرتی اندر جاوے رب نو ملنا چاہتا ہے بڑی جوانی نصیب ہوے کل شہادت لوگ مسافر شام سڈے کدی تک ڈاکٹر تو پوچھے ہو یا مسافر کا کدا پد مکد ملتان والے مسافر کا کدا پد مکد ہے جب پوتر جنازہ چاہے کفن ویکا ملے قبر کوہان اللہ کیا دیا اماں اٹھی ویکھنا جی بی جی دا سلام ہوئی قبر کم گئی ہر دیوار